खालसा वाहिगुरु जी वाहिगुरु की जी फतेह। बंदे। सिख चैनल वालों ये जो प्रोग्राम आप जी की सेवा में लगातार लियांदे जा रहे हैं, जिवें कि आप जी नूं पता है अमेरिका विखे जो ओक क्रीक इलाके में जो गुरु घर ते हमला होया, ते उत्थे जिथे सिख संगतां दे ऐतवार दे दीवान में जिथे गोलियां दी विछाड़ चली, ते जिथे 6 सिख इस गोली दौरान शहीद होए, ते उत्थे जिस ने गोली चलाई उस दा मुख्य दोषी जिवें वैद माइकल पेज, वह भी जो पुलिस झड़प दौरान मारिया गया। इस घटना ने सिख हिरदिया नूं बुरी तरह झंझोड़िया, वलूंदरिया, क्योंकि वह गुरु घर जिथों सरबत्ते भले की गल हुंदी है, जो सिख भी रोजाना अरदास विच ये जिक्र करता है, नानक नाम चढ़दी कला तेरे तेरी भाणे भाणे सरबत सरबत दा दत्त। भला। वो धर्म दे गुरु घर होण जिथों ये सांझीवालता का संदेश दिता जाता होवे, जिस स्थाना तो ये आवाज़ गूंजती होवे, अवल अल्लै नूर उपाया कुदरत के इकलौते सब बंदे, एक नूर ते सो सबद जग उपजिया उपजिया कौन कुल कलै को भलेखों मंदे, मंदे। लोगा भरम न भूलो काई, खालक खलक खलक मैं खालक पूरे सर बठाई। ते ऐसे गुरु घरां ते भावें कोई उसनों सिर फिरा कह लो, जां सोची समझी चाल कह लो, जां किसे तरह भी घिनौनी हरकत जिसने कीती है, उस पापी नूं सज़ा ते मिली है जरूर, पर अज ये सानू भी सोचने लिए मजबूर किया जाता है कि अज वो स्थान जिथे असी सांझीवालता का पैगाम दिने हैं, जिथों हर एक दे भले की गल हुंदी है। ते कमाल की गल, सिख भावें विदेश में बैठा होवे, चाहे देश में बैठा होवे, चाहे संसार के किसी कोने में वसदा होवे, वो अपने भरावां की गल जदों अरदास के इस हिस्से में जुड़दा है, जहां जहां खालसा जी साहिब तहां तहां रचिया रहा है। हर एक सिख अपने भरावां की, सिख भरावां की, खालसे की चढ़ती कला की अरदास करता है, उसकी रक्षा की गुरु को कामना करता है, परमात्मा को कामना की जाती है। इसलिए अज की कुछ साडे विच ऊणताइयां रहियां कि असी दुनिया तक जो सिख का चेहरा मोहरा है वह सही तरह दे नहीं सके, जां की कारण हन कि अज ऐसी घिनौनी हरकत हुई जिस ने साडे हिरदिया विच वो 84 दियां यादां नूं, जां 78 दे साके नूं कह लो, जां साका ननकाणा साहिब दा 1921 दा साका उस नूं याद कर दिता, वो हिरदे विच फिर साडे बलबले उठे हन। बिल्कुल जी, क्योंकि जिथे ये ओ क्रीक दे इलाके विच जिथे उथे प्रचारक कथावाचक बाबा पंजाब सिंह जी वो जख्मी हुए हस्पताल हैं, जेरे इलाज में हैं, तो उस गुरु घर के प्रधान मुख्य सेवादार जिथे सतवंत सिंह जी वो शहीद हो चुके, तो ब्रेन मर्फी जिसने के इस नौजवान चैलेंज किया जो पुलिस का जो मुखी सी वो भी जेरे इलाज में हैं। ये आप आने तक विचारा देते रहेंगे, जिथे दास नाल जुड़ बैठे हैं। सब तो पहला साडे वीर सरदार सुखविंदर सिंह जी हेर, जो गुरुद्वारा गुरु नानक गुरुद्वारा समैदक के वाइस जिथे प्रधान जमीत प्रधान वजे सेवा निभाई है, उन्होंने भी जी आया अज विचार चला भी शामिल हो रहे हैं। वाहिगुरु ते जी का खालसा सा वाहिगुरु वाहिगुरु जी जी की की फतेह, इन्हों फतेह। के सज्जे हाथ दास के सज्जे हाथ जिथे गुरमुख सज्जन गुरु की सिख संगतां भी सेवा के तौर पर सेवादार के तौर पर विजते हुए सरदार शीतल सिंह जी, उन्होंने भी जी आया जुड़ बैठे हैं। वाहिगुरु वाहिगुरु जी जी का का खालसा खालसा वाहिगुरु जी की वाहिगुरु फतेह। जी मैं की विचार चर्चा आरंभ तो पहला जो साडे नाल काल ते जुड़े हन बयाना तो साडे वीर ज्ञानी महेंद्र सिंह जी हमदर्द, आओ आपां ओह काल लईए, उस उपरंत नाल ही विचारां नाल जुड़े रहांगे, विचार चर्चा विच शामिल होवांगे। हांजी हैलो, हाँ जी वीर जी, वाहिगुरु जी का खालसा वाहिगुरु जी की वाहिगुरु जी फतेह। फतेह। वाहिगुरु जी वाहिगुरु जी का का खालसा खालसा वाहिगुरु वाहिगुरु जी जी की की फतेह। फतेह। ज्ञानी वीर महेंद्र सिंह जी, जी ज्ञानी हमदर्द रविंद्रपाल सिंह जी, सब तो पहला तो तुसी सेवा दे विच हाजिर होए हो जी, ते तुहाडे दर्शन कीते ने, ते संगतां नूं मैं दसदा जावां, इस वेले दास वियाना दे विच आस्ट्रेलिया दे विच है, जी ਤੇ ਜਿਹੜਾ ਇਹ ਕੱਲ ਅਮਰੀਕਾ ਦੇ ਵਿੱਚ ਕਾਂਡ ਹੋਇਆ ਗੁਰਦੁਆਰਾ ਸਾਹਿਬ ਜੀ ਦੇ ਵਿੱਚ, ਜੀ ਤੇ ਮੈਂ ਸੰਗਤਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਇੱਥੇ ਵਿਆਨਾ ਦੇ ਵਿੱਚ ਆਸਟ੍ਰੀਆ ਦੇ ਵਿੱਚ ਦਾਸ ਕੱਲ ਤੋਂ ਵਿਚਰ ਰਿਹਾ ਹੈ, ਜੀ ਤੇ ਜਿਉਂ ਹੀ ਸਿੱਖ ਚੈਨਲ ਨੇ ਇਹ ਖਬਰ ਦਿੱਤੀ ਕਿ ਵਿਆਨਾ ਦੇ ਵਿੱਚ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਹੋਇਆ ਹੈ, ਤੇ ਇਹ ਹਰ ਇੱਕ ਅਮਰੀਕਾ ਇੱਥੇ ਚ ਗੁਰਸਿੱਖ ਦੇ ਮੂੰਹ ਤੇ ਇਹ ਆਵਾਜ਼ ਸੀ ਕਿ ਸਿੱਖ ਚੈਨਲ ਔਨ ਕਰੋ, ਹਾਂਜੀ ਅਸੀਂ ਵੀ ਜਿਸ ਪਰਿਵਾਰ ਦੇ ਵਿੱਚ ਬੈਠੇ ਸਾਂ ਉੱਥੇ ਬੈਠੇ ਹੀ ਸਾਨੂੰ ਬਾਹਰੋਂ ਹੋਰ ਗੁਰਮੁਖ ਪਿਆਰੇ ਦਾ ਫੋਨ ਆਇਆ
ਤੇ ਗਿਆਨੀ ਹਮਦਰਦ ਜੀ ਫਟਾਫਟ ਸਿੱਖ ਚੈਨਲ ਔਨ ਕਰੋ ਤੇ ਦੇਖੋ ਕਿ ਅਮਰੀਕਾ ਦੇ ਵਿੱਚ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਦੁਖਾਂਤ ਹੋਇਆ। ਸੋ ਮੈਂ ਸੰਗਤਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਸਿੱਖ ਚੈਨਲ ਨੇ ਇਹ ਜਦੋਂ ਵੀ ਕੋਈ ਵੀ ਐਸਾ ਘਟਨਾ ਵਾਪਰਦੀ ਹੈ, ਦੁਖਦਾਇਕ ਘਟਨਾ ਵਾਪਰਦੀ ਹੈ, ਤੇ ਸਿੱਖ ਚੈਨਲ ਇੱਕ ਐਸੀ ਪਹਿਲ ਕਦਮੀ ਕਰਦਾ ਹੈ ਕਿ ਸਭ ਤੋਂ ਪਹਿਲਾਂ ਉਹ ਖਬਰ ਜਿਹੜੀ ਹੈ ਸਾਰੇ ਵਰਲਡ ਦੇ ਵਿੱਚ ਲੈ ਕੇ ਆਉਂਦਾ ਹੈ। ਤੇ ਵਿਆਨਾ ਦੀਆਂ ਸੰਗਤਾਂ ਕੱਲ ਤੋਂ ਹੀ ਤੇ ਕਈ ਤੇ ਬਹੁਤ ਵਰਲਾਪ ਦੇ ਵਿੱਚ ਨੇ ਤੇ ਕੱਲ ਤੋਂ ਹੀ ਸਾਰੀਆਂ ਸੰਗਤਾਂ ਜਿਹੜੀਆਂ ਨੇ ਉਹ ਸਿੱਖ ਚੈਨਲ ਦੇ ਇੱਕ ਇੱਕ ਮਿੰਟ ਦੀ ਵੇਟ ਕਰ ਰਹੀਆਂ ਨੇ ਤੇ ਸਿੱਖ ਚੈਨਲ ਤੋਂ ਹੁਣ ਕੀ ਅਗਲੀ ਜਿਹੜੀ ਖਬਰ ਹੈ ਲੇਟੈਸਟ ਖਬਰ ਜਿਹੜੀ ਹੈ ਉਹ ਆਵੇਗੀ। ਗਿਆਨੀ ਹਮਦਰਦ ਜੀ ਜਿਵੇਂ ਤੁਸੀਂ ਇਹ ਘਟਨਾ ਸੁਣੀ, ਤੁਸੀਂ ਵਿਆਨਾ ਵਿੱਚ ਸੀ, ਉੱਥੇ ਵਿਦੇਸ਼ ਦੀ ਧਰਤੀ ਜਦੋਂ ਪਤਾ ਲੱਗਾ ਕਿ ਅਮਰੀਕਾ ਵਿੱਚ ਵਸਦੇ ਵੀਰਾਂ ਤੇ ਸਾਡੇ ਇਹ ਹੋਇਆ, ਤੁਹਾਡੇ ਹਿਰਦੇ ਤੇ ਮਨ ਤੇ ਕਿੱਡੀ ਕੁ ਉਹ ਡੂੰਘੀ ਸੱਟ ਲੱਗੀ, ਤੁਸੀਂ ਕਿਹੋ ਜਿਹੇ ਸਦਮੇ ਵਿੱਚ ਗਏ ਉਸ ਵਕਤ, ਕਿਉਂਕਿ ਤੁਸੀਂ ਪੰਥ ਤੋਂ ਆਪਾਂ ਜੁੜਦੇ ਰਹਿੰਦੇ ਹਾਂ। ਬਿਲਕੁਲ ਜੀ ਜੀ ਵੀਰ ਜੀ, ਇਸ ਤਰ੍ਹਾਂ ਕੱਲ ਜਦੋਂ ਇਹ ਪਤਾ ਲੱਗਾ ਅਸੀਂ ਸਿੱਖ ਚੈਨਲ ਔਨ ਕੀਤਾ, ਜਿਸ ਪਰਿਵਾਰ ਦੇ ਵਿੱਚ ਬੈਠੇ ਸਨ ਜੀ ਜੀ, ਅਸੀਂ ਲੰਗਰ ਛੱਕ ਰਹੇ ਸਨ ਤੇ ਸਾਡਾ ਲੰਗਰ ਉੱਥੇ ਹੀ ਰਹਿ ਗਿਆ। ਬਿਲਕੁਲ, ਦੁਬਾਰਾ ਅਸੀਂ ਜਿਹੜਾ ਸੀ ਉਹ ਲੰਗਰ ਜਿਹੜਾ ਸੀ ਪ੍ਰਸ਼ਾਦਾ ਨਹੀਂ ਛਕ ਸਕੇ, ਤੇ ਇੰਨਾ ਹਿਰਦੇ ਤੇ ਸੱਟ ਵੱਜੀ ਤੇ ਇਸ ਤਰ੍ਹਾਂ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਸੰਗਤਾਂ ਦੇ ਵਿੱਚ ਇਸ ਤਰ੍ਹਾਂ ਕਿਵੇਂ ਇਹ ਦੁਖਦਾਇਕ ਘਟਨਾ ਜਿਹੜੀ ਹੈ ਇਹ ਵਾਪਰੀ ਹੈ। ਬਿਲਕੁਲ ਜੀ, ਕਿਉਂਕਿ ਇਸ ਘਟਨਾ ਦੀ ਜਿੰਨੀ ਵੀ ਨਿੰਦਾ ਕਰੀ ਜਾਵੇ ਸਿੱਖ ਚੈਨਲ ਕਰ ਰਿਹਾ ਹੈ, ਆਪਾਂ ਲਗਾਤਾਰ ਪ੍ਰੋਗਰਾਮ ਦੇ ਰਹੇ, ਓਨੀ ਥੋੜੀ ਹੈ, ਕਿਉਂਕਿ ਇਸ ਦੀ ਨਿੰਦਾ ਹਰ ਇੱਕ ਸਿੱਖ ਕਹਿ ਲਓ ਇਨਸਾਨ ਜਿੱਥੇ ਵੀ ਵਸਦਾ ਹੈ, ਜੋ ਉਸ ਦੇ ਵਿੱਚ ਜਰਾ ਜਿੰਨਾ ਵੀ ਹਿਰਦੇ ਵਿੱਚ ਸਿੱਖੀ ਦਾ ਕਹਿ ਲਓ ਇਨਸਾਨੀਅਤ ਦਾ ਮਾਦਾ ਹੈ, ਤੇ ਉਸ ਨੂੰ ਵੱਧ ਤੋਂ ਵੱਧ ਇਸ ਘਟਨਾ ਦੀ ਘਿਨਾਉਣੀ ਹਰਕਤ ਦੀ। ਬਾਕੀ ਗਿਆਨੀ ਰਵਿੰਦਰਪਾਲ ਸਿੰਘ ਜੀ, ਬਾਕੀ ਮੈਂ ਦੱਸਣਾ ਚਾਹੁੰਦਾ ਤੇ ਅੱਜ ਇੱਥੇ ਆਪਣੇ ਸੁਖਜਿੰਦਰ ਸਿੰਘ ਮੁਲਤਾਨੀ ਦੇ ਘਰ ਸੀ ਸ਼ਾਮ ਦਾ ਗੁਰਮਤਿ ਸਮਾਗਮ ਜੀ ਜੀ, ਤੇ 20-25 ਨੌਜਵਾਨ ਹੋਰ ਵੀ ਸਿੱਖ ਚੈਨਲ ਉਧਰ ਦੇਖ ਰਹੇ ਨੇ ਤੇ ਬੜੀ ਬੇਸਬਰੀ ਦੇ ਨਾਲ ਅਸੀਂ ਕਾਫੀ ਚਿਰ ਤੋਂ ਕੋਸ਼ਿਸ਼ ਕਰ ਰਹੇ ਸਾਂ ਬਲਵੀਰ ਸਿੰਘ ਸੰਧੂ ਜੀ ਦੇ ਪ੍ਰੋਗਰਾਮ ਦੇ ਵਿੱਚ ਵੀ ਇਹ ਲਾਈਵ ਗੱਲਬਾਤ ਜਿਹੜੀ ਹੈ ਹੋ ਸਕੇ ਤੇ ਸੰਪਰਕ ਨਹੀਂ ਬਣ ਸਕਿਆ, ਤੇ ਸਾਰੇ ਸੰਤ ਬਾਬਾ ਪ੍ਰੇਮ ਸਿੰਘ ਜੀ ਨੌਜਵਾਨ ਸਭਾ ਦੇ ਇਹ ਮੈਂਬਰ ਬੈਠੇ ਨੇ ਜੀ, ਤੇ ਬਾਬਾ ਮੱਖਣ ਸ਼ਾਹ ਜੀ ਲਵਾਣਾ ਵੈਲਫੇਅਰ ਸੁਸਾਇਟੀ ਦੇ ਹੈਗੇ ਨੇ, ਸਰਦਾਰ ਜੋਗਿੰਦਰ ਸਿੰਘ ਜੀ, ਇਹ ਸਾਰੇ ਸੱਜਣ ਜੀ ਜੀ, ਤੇ ਸਾਰੇ ਨੌਜਵਾਨ ਜਿਹੜੇ ਨੇ ਉਹ ਬੜਾ ਹੀ ਸਿੱਖ ਚੈਨਲ ਦੇ ਨਾਲ ਪਿਆਰ ਕਰਦੇ ਨੇ ਤੇ ਇੰਤਜ਼ਾਰ ਕਰ ਰਹੇ ਨੇ, ਤੇ ਕੱਲ ਵੀਰ ਜੀ ਜੋ ਸਿੰਘ ਸਭਾ ਗੁਰਦੁਆਰਾ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀ ਗੁਰਲਾਦੁਰੇ ਦਿਵਸ ਜੀ, ਉੱਥੇ ਵੀ ਇੱਥੇ ਵਿਆਨਾ ਦੀਆਂ ਸੰਗਤਾਂ ਨੇ ਬੜਾ ਪਿਆਰ ਕੀਤਾ ਜੀ ਜੀ, ਤੇ ਸਿੱਖ ਚੈਨਲ ਦੇ ਤੋਂ ਇਹ ਜਿਹੜਾ ਪ੍ਰੋਗਰਾਮ ਆਪਾਂ 13 ਤਰੀਕ ਨੂੰ ਦਿਖਾਉਣਾ ਹੈ ਇੱਥੇ ਵਿਆਨਾ ਦੇ ਵਿੱਚ 8 ਵਜੇ ਤੋਂ ਲੈ ਕੇ 9 ਵਜੇ ਤੱਕ, ਤੇ ਮੈਂ ਵਿਸ਼ੇਸ਼ ਤੌਰ ਤੇ ਇਹ ਜਿਹੜੀਆਂ ਵਿਆਨਾ ਦੀਆਂ ਸੰਗਤਾਂ ਨੇ ਸਿੰਘ ਸਭਾ ਗੁਰਦੁਆਰਾ ਆਸਟਰੀਆ ਦੀਆਂ, ਸੰਤ ਬਾਬਾ ਪ੍ਰੇਮ ਸਿੰਘ ਜੀ ਨੌਜਵਾਨ ਸਭਾ ਤੇ ਬਾਬਾ ਮੱਖਣ ਸ਼ਾਹ ਵੈਲਫੇਅਰ ਸੁਸਾਇਟੀ, ਇਹਨਾਂ ਨੇ ਸਿੱਖ ਚੈਨਲ ਵਾਸਤੇ ਬਹੁਤ ਸਾਰੀ ਮਾਇਆ ਵੀ ਭੇਜੀ ਹੈ ਜੋ ਦਾਸ ਖੁਦ ਲੈ ਕੇ ਆ ਰਿਹਾ ਹੈ, ਤੇ ਖਾਸ ਕਰਕੇ ਵਿਆਨਾ ਦੀਆਂ ਸੰਗਤਾਂ ਦੇ ਵੱਲੋਂ, ਆਸਟਰੀਆ ਦੀਆਂ ਸੰਗਤਾਂ ਦੇ ਵੱਲੋਂ ਜਿੰਨੇ ਵੀ ਮੇਰੇ ਇਹ ਨੌਜਵਾਨ ਵੀਰ ਬੈਠੇ ਨੇ ਇੱਥੇ ਦੀਆਂ ਸਾਰੀਆਂ ਸੰਗਤਾਂ ਤੇ ਦੋਨੇ ਗੁਰਦੁਆਰਾ ਸਾਹਿਬ ਵਿਆਨਾ ਜੀ ਦੇ ਤੇ ਇੱਥੋਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਵੱਲੋਂ ਸਮੂਹ ਸੰਗਤਾਂ ਦੇ ਵੱਲੋਂ ਸਿੱਖ ਚੈਨਲ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਸਿੱਖ ਚੈਨਲ ਕੌਮ ਦੀ ਇੱਕ ਬਹੁਤ ਵੱਡੀ ਸੇਵਾ ਇਸ ਵੇਲੇ ਕਰ ਰਿਹਾ ਵੀਰ ਜੀ, ਜਿਵੇਂ ਗੁਰੂ ਸਾਹਿਬ ਦੇ ਬੱਚਿਆਂ ਨੇ ਅਨਕ ਭਾਂਤ ਕਰ ਸੇਵਾ ਕਰੀਏ, ਜਿੱਥੇ ਗੁਰਬਾਣੀ ਦੀ ਗੁਰਮਤ ਦੀ ਇਹ ਸੇਵਾ ਕਰ ਰਿਹਾ ਹੈ ਉੱਥੇ ਨਾਲ ਨਾਲ ਅੱਜ ਦਾ ਕੋਈ ਦੁਖਦਾਇਕ ਘਟਨਾ ਵਾਪਰਦੀ ਹੈ ਸਿੱਖ ਚੈਨਲ ਸੰਗਤਾਂ ਨੂੰ ਰੂਬਰੂ ਕਰਦਾ, ਤੇ ਵੀਰ ਜੀ ਕੋਈ ਘਰ ਐਸਾ ਨਹੀਂ ਇੱਥੇ ਜਿਹੜਾ ਗੁਰਸਿੱਖਾਂ ਦਾ ਜਿੱਥੇ ਸਿੱਖ ਬੈਠ ਕੇ ਸਿੱਖ ਚੈਨਲ ਨਹੀਂ ਵੇਖ ਰਹੇ। ਬਿਲਕੁਲ ਜੀ, ਕਿਉਂਕਿ ਇਹ ਸੰਗਤਾਂ ਦਾ ਹੀ ਪਿਆਰ ਹੈ ਜਿਹੜਾ ਸਿੱਖ ਚੈਨਲ ਵੀ ਪ੍ਰੋਗਰਾਮ ਦੇ ਰਿਹਾ, ਸੰਗਤਾਂ ਇਸੇ ਤਰ੍ਹਾਂ ਜੁੜੀਆਂ ਰਹਿਣ ਕਿਉਂਕਿ ਸਿੱਖ ਚੈਨਲ ਦਾ ਫਰਜ਼ ਬਣਦਾ, ਤੇ ਨਾਲ ਆਪਣੇ ਜਿੱਥੇ ਪ੍ਰਬੰਧਕ ਬਲ ਭਰਾ ਸਾਰੇ ਇਹ ਜਰੂਰ ਵਿਆਨਾ ਦੇ ਵਿੱਚ ਆਣ ਤੇ ਦੋਨੇ ਗੁਰੂ ਘਰਾਂ ਵੱਲੋਂ ਉਹਨਾਂ ਨੂੰ ਇਨਵੀਟੇਸ਼ਨ ਦਿੱਤਾ ਗਿਆ, ਸੱਦਾ ਦਿੱਤਾ ਗਿਆ ਤੇ ਸੰਗਤਾਂ ਦੇ ਇੱਥੇ ਆ ਕੇ ਦਰਸ਼ਨ ਕਰਨ ਜੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਵੀਰ ਜੀ ਕਾਲਾਂ ਦੀ ਬੜੀ ਲੰਮੀ ਲੈਣ ਹੈ, ਹਰ ਇੱਕ ਸਿੱਖ ਦੇ ਮਨ ਵਿੱਚ ਐਸੇ ਜੋ ਤੜਪ ਹੈ ਮਨ ਵਿੱਚ ਉਹ ਹਰ ਇੱਕ ਸਾਂਝੀ ਕਰਨਾ ਚਾਹੁੰਦਾ ਸਿੱਖ ਚੱਲੇ, ਤੇ ਉਹਨਾਂ ਨੂੰ ਸਾਰਿਆਂ ਨੂੰ ਧੰਨਵਾਦ ਵੀ ਜੇ ਕੋਈ ਕਾਲ ਲੈਣੋਂ ਰਹਿ ਵੀ ਗਏ ਮਾਤੇ ਜੱਜ ਵੀ ਹੋਵਾਂਗੇ, ਕਿਉਂਕਿ ਆਪਾਂ ਉਹ ਜੋ ਫੁਟੇਜ ਹਨ ਜੋ ਆਈ ਹੈ ਸਾਡੇ ਕੋਲ ਬ੍ਰਾਇਨ ਮਰਫੀ, ਉਸ ਨਾਲ ਆਪਾਂ ਜੁੜਦੇ ਹਾਂ ਕਿ ਜੋ ਪੁਲਿਸ ਦਾ ਖਾਸ ਤੌਰ ਤੇ ਮੁੱਖ ਅਹੁਦੇਦਾਰ ਜੋ ਕਿ ਇਸ ਘਟਨਾ ਵਿੱਚ ਇਹ ਇੰਜਰਡ ਹੋਇਆ, ਅਮੈਰੀਕਨ ਦਾ ਆਪਾਂ ਕਹਿ ਲਈਏ ਹੀਰੋ ਹੈ,
क्योंकि जिस ने सिखा लई जिथे अपनी नौकरी ना कह लिए केवल अपने इंसान के फर्जा की भी पछाण की है, क्योंकि जान की परवाह ना करद हो इसने उस जो नौजवान जो कि हमला करना 40 साल का पता है वाद माइकल पेज जिथे उस नाल इसने दो हाथ किए भावें उसने इसन शूट किया पर इसके साथी ने उस मार मकाया जो ब्रेन वर्फी की आप फुटेज देखी है फोटो सिख संगत चाहिए कि इस पुलिस अफसर की भी आप चढ़ती कला अरदास करिए सिख संगत हेर साहब क्योंकि अपने कालर जुड़े ना पकाल भी लैनी है एक मन में बलबला भी आया कि साडा धुरा सुप्रीम है आपां असीं समझदे कि वो जो जथेदार साहबान भी है जां कौम लई एक नवा संदेश जिवें काली दस्तार दी गल करदे साडे मनां विच रोस है अज कि हर एक सिख एक दिन वह जरूर ऐतवार जो जथेदार साहब सानूं हुक्म देण उस दिन ते आपां कालियां दस्तारां सजा के ये शो करिए कि जो घटना है साडे गुरु घर च वापरी है इसका सानूं बड़ा रोस है मन गहरे सदमे विच गया है रोस नूं आपां जाहर कर सकीए क्योंकि कालर हन आपां जुड़ उहनां नाल विचार चर्चा करिए इस तरह जुड़े रहांगे देखिए कौन काल ते साडे नाल जुड़े हन। हैलो हैलो हां जी वाहिगुरू जी का खालसा वाहिगुरू जी की फतेह माता जी मैं इटली तो प्रमोशन कर रहा हूं। हां जी वीर जी अपने टीवी दी आवाज बंद कर लियो वाहिगुरु कृपा करे शहीद हुई रूहां नूं अपने चरणां च निवास बख्शे वाहिगुरु सच्चे पातशाह उहनां दी चढ़दी कला रहे। दूजी गल मैं पूरे सिख जगत नूं इक अपील करना चाहना कि अमेरिका का राष्ट्रपति आने व्यापारक ओबामा सिख जगत भी कुछ करेगा। मेरा उसके नाल अज 2009 तो पर्सनल संबंध है जो मैं उसके नाल मेरा लिख पत्र है ना चाहिए और मैं ईमेल की है अज भी की है टेलीग्राम भी की है उस बाद मेरा उसका खत पत्र भी हो रहा है और ये सच्चाई है कि सिख जगत लिए सिख कौम लिए राष्ट्रपति बारक ओबामा अपने उस तो पहला जो बुश साहब से ना उन्होंने भी वधिया काम करने जी मैं सिख जगत लिए एक अपील करता कि भावक नहीं होना बहुत ही माड़ी घटना वापरी है विचार चर्चा करन लई क्योंकि जिथे सिख संगतां दा प्यार है जां अज दुखद क्योंकि जिथे भी सिख भरा बैठा है उस सिख चैनल दे जरिए ਉਹਨਾਂ ਭਰਾਵਾਂ ਦੇ ਦੁੱਖ ਵੀ ਸ਼ਰੀਕ ਹੋਣ ਜਾ ਰਿਹਾ ਪਰ ਅੱਜ ਸਿੱਖ ਕੌਮ ਨੂੰ ਚੜ੍ਹਦੀ ਕਲਾ ਵਿੱਚ ਰਹਿਣ ਦੀ ਵੀ ਅਪੀਲ ਹੈ ਨਾਲ ਬਾਣੀ ਨਾਲ ਜੁੜ ਕੇ ਜਿੱਥੇ ਉਹ ਸ਼ਹੀਦ ਹੋਈਆਂ ਰੂਹਾਂ ਲਈ ਅਰਦਾਸ ਦੀ ਕਰਨ ਲਈ ਉੱਥੇ ਜਿਹੜੇ ਪਰਿਵਾਰ ਜਾਂ ਜਿਹੜੇ ਨੌਜਵਾਨ ਜਿਹੜੇ ਜੇਲ੍ਹਾਂ ਵਿੱਚ ਹਸਪਤਾਲ ਵਿੱਚ ਹਨ ਉਹਨਾਂ ਦੀ ਵੀ ਤੇ ਰੋਗਤਾ ਤੰਦਰੁਸਤੀ ਦੀ ਅਰਦਾਸ ਕਰਨ ਦੀ ਜ਼ਰੂਰਤ ਹੈ। ਦੂਸਰੀ ਗੱਲ ਜਿਹੜੀ ਮੈਂ ਕਹੀ ਸੀ ਕਿ ਅੱਜ ਸਾਡੇ ਜਥੇਦਾਰ ਸਾਹਿਬਾਨ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਸੀਂ ਉਹਨਾਂ ਦਾ ਦੇਸ਼ ਲੈ ਕੇ ਇੱਕ ਦਿਨ ਅਜਿਹਾ ਰੱਖੀਏ ਕਿ ਜਿਸ ਨਾਲ ਆਪਾਂ ਇਹ ਰੋਸ ਨੂੰ ਦੁਨੀਆ ਦੇ ਹਰ ਕੋਨੇ ਵਿੱਚ ਪ੍ਰੋਟੈਸਟ ਕਰ ਸਕੀਏ ਕਿ ਅੱਜ ਸਿੱਖਾਂ ਤੇ ਜੇ ਹਮਲਾ ਹੋਇਆ ਸਾਨੂੰ ਕਿਸੇ ਤੇ ਹੋਰ ਤੇ ਵੀ ਹੋ ਸਕਦਾ ਇਸ ਦਾ ਹਰ ਇੱਕ ਇਨਸਾਨ ਨੂੰ ਦੁੱਖ ਮਨਾਉਣਾ ਚਾਹੀਦਾ। ਉਹਨਾਂ ਤੋਂ ਪਹਿਲਾਂ ਆਪਣਾ ਕਾਲਰ ਜੁੜੇ ਨੇ ਦੇਖੇ ਕੌਣ ਹੇਰ ਸਾਹਿਬ ਉਸ ਤੋਂ ਵਿਚਾਰ ਚਰਚਾ ਜਾਰੀ ਰਹੇਗੀ। ਹਾਂਜੀ ਹੈਲੋ कांड हो बहुत दुख होया देख के ਬਾਕੀ ਫੇਰ ਦੂਸਰੀ ਗੱਲ ਇਹ ਆ ਫੇਰ ਮੈਂ ਬਾਕੀ ਚੈਨਲ ਕਰਦਾ ਰਿਹਾ ਆਉਣ ਵੇਲੀਆਂ ਬਿਲਡਿੰਗਾਂ ਕਦੇ ਖਬਰ ਨਹੀਂ ਆਈ ਜੀ ਸੋ ਇਹ ਸਿੱਖ ਚੈਨਲ ਤੇ ਚੱਲਦੀ ਸੀ ਉਸ ਵੇਲੇ ਖਬਰ ਜੀ ਜਦ ਪਹਿਲਾਂ ਹਜੇ ਸ਼ੁਰੂ ਹੋਈ ਆ ਉਸ ਤੋਂ ਦੇਖਦੇ ਆ ਕਿਉਂਕਿ ਸਿੱਖ ਬਹੁਤ ਮਾੜੀ ਘਟਨਾ ਹੋਈ ਬਹੁਤ ਧੰਨਵਾਦ ਤੁਹਾਡਾ।
ਵੀਰ ਜੀ, ਤੁਸੀਂ ਜੋ ਆਪ ਦੁੱਖ ਦੀ ਘੜੀ ਵਿੱਚ ਸਿੱਖ ਸੰਗਤਾਂ ਨਾਲ ਸ਼ਰੀਕ ਹੋਏ ਹੋ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਇਸ ਅਨਮਰ ਸਿੰਘ ਜੀ ਖਡੂੜਾ, ਕਿਉਂਕਿ ਹਰ ਇੱਕ ਸਿੱਖ ਜਿੱਥੇ ਵੀ ਬੈਠਾ ਹੈ ਉਹ ਸਿੱਖ ਸਿੱਖ ਚੈਨਲ ਨੇ ਇਹ ਜੋ ਕਿ ਉੱਦਮ ਕੀਤਾ ਹੈ। ਦੇਖੋ ਮੀਡੀਆ ਹੋਰ ਵੀ ਹੈ, ਹਾਂਜੀ, ਪਰ ਉਹਨਾਂ ਨੇ ਇਸ ਖਬਰ ਨੂੰ, ਕਿਉਂਕਿ ਇਹ ਖਬਰ ਜਿਹੜੀ ਬੜੀ ਕਹਿ ਲਓ ਆਤ ਨਿੰਦਣ ਯੋਗ ਹੈ ਤੇ ਮੁੱਖ ਵੀ ਖਬਰ ਹੈ, ਕਿਉਂਕਿ ਉਹ ਗੁਰੂ ਘਰ ਜਿੱਥੇ ਸੀ ਬਿਲਕੁਲ ਬੇਟਰੋਕ, ਕਿਉਂਕਿ ਐਸਾ ਦਰ ਹੈ ਗੁਰਬਾਣੀ ਨੇ ਵੀ ਦਰਸਾਇਆ, ਜੈ ਦਰ ਆਵਤ ਜਾਤੇ ਉਹ ਹਟਕੇ ਨਾ ਹੀ ਕੋਏ, ਸੋ ਦਰ ਕੈਸੇ ਛੋਟੀਏ ਜੋ ਦਰ ਐਸਾ ਹੋਏ। ਤੇ ਜਿੱਥੋਂ ਸਿੱਖੀ ਦੀਆਂ ਮਹਿਕਾਂ ਆਉਂਦੀਆਂ ਗੁਰੂ ਗ੍ਰੰਥ ਸਾਹਿਬ ਦੀ ਜੁੜੀ ਸਿੱਖ ਸੰਗਤਾਂ ਜੁੜਦੀਆਂ ਨੇ, ਹਰ ਇੱਕ ਦੇ ਭਲੇ ਦੀ ਗੱਲ ਹੁੰਦੀ ਹੈ। ਇਹ ਗੁਰੂ ਘਰ ਹੀ ਹਨ ਜਿੱਥੇ ਕੋਈ ਵੀ ਭਾਵੇਂ ਉਹ ਵਿਤਕਰਾ ਨਹੀਂ ਕੀਤਾ ਜਾਂਦਾ, ਇਨਸਾਨ ਇਤਨਾ ਕਿਸੇ ਧਰਮ ਦਾ ਆਵੇ ਕਿਸੇ ਮਜ਼ਹਬ ਦਾ ਆਵੇ ਉਸ ਦੀ ਬਾਂਹ ਫੜੀ ਜਾਂਦੀ ਹੈ। ਤੇ ਕਮਾਲ ਦੀਆਂ ਗੱਲਾਂ ਇੱਥੇ ਦੀਨ ਦੁਖੀਆਂ ਦੀ ਜੋ ਕਹਿ ਲਓ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜਿੱਥੇ ਆਪ ਸੇਵਾ ਕੀਤੀ ਸੀ, ਭਗਤ ਪੂਰਨ ਸਿੰਘ ਜੀ ਜਿਹੜੇ ਹੋਏ ਹਨ ਉਹਨਾਂ ਨੇ ਵੀ ਕਿਹਾ ਕਿ ਸਭ ਤੋਂ ਪਹਿਲਾਂ ਜੇ ਮੈਂ ਪਿੰਗਲਵਾੜਾ ਖੋਲਿਆ ਜਾਂ ਆਸਰਾ ਮੈਨੂੰ ਗੁਰੂ ਘਰ ਦਾ ਸੀ, ਲਾਹੌਰ ਦਾ ਸੀ ਆਸਰਾ, ਜਿੱਥੋਂ ਮੈਂ ਲੰਗਰ ਵਿੱਚੋਂ ਪ੍ਰਸ਼ਾਦਾ ਲਿਆ ਤੇ ਨਾਲ ਉੱਥੇ ਬੈਠਣ ਨੂੰ ਥਾਂ ਮਿਲਣੀ, ਤੇ ਐਸੇ ਦਰ ਤੇ ਘਟਨਾ ਹੋਣੀ ਬਹੁਤ ਮਾੜੀ ਹੈ। ਹਿਰ ਸਾਹਿਬ ਤੁਸੀਂ ਵੀ ਗੁਰੂ ਘਰ ਦੇ ਪ੍ਰਬੰਧਕਾਂ ਵਿੱਚ ਰਹੇ ਹੋ ਤੇ ਤੁਸੀਂ ਅੱਜ ਦੀ ਤੁਹਾਡੇ ਹਿਰਦੇ ਤੇ ਇਸ ਘਟਨਾ ਨੇ ਕਿੰਨਾ ਅਸਰ ਪਾਇਆ ਤੁਸੀਂ ਸਿੱਖ ਬਹੁਤ ਬਹੁਤ ਨਾ ਇਹਦੇ ਆਪਾਂ ਕੁਛ ਬਿਆਨ ਨਹੀਂ ਗਿਆਨੀ ਜੀ ਕਰ ਸਕਦੇ ਕਿ ਕਿੰਨਾ ਕਿੰਨਾ ਅਸਰ ਸਾਡੇ ਜੋ ਹਿਰਦੇ ਬਲੁੰਦੜੇ ਗਏ ਆ। ਜਦ ਦੀ ਕੱਲ ਦੀ ਇਹ ਖਬਰ ਆਪਾਂ ਪਹਿਲਾਂ ਸਿੱਖ ਚੈਨਲ ਤੇ ਦੇਖੀ, ਫਿਰ ਦਾਸ ਸੀ ਇਹਨਾਂ ਇੰਨਾ ਜੁੜਿਆ ਰਿਹਾ ਤੇ ਦੁਨੀਆਂ ਦਾ ਕੋਈ ਵੀ ਚੈਨਲ ਐਸਾ ਨਹੀਂ ਰਿਹਾ ਜਿਹਨੇ ਇਹ ਖਬਰ ਨਹੀਂ ਦਿੱਤੀ ਔਰ ਇਸ ਦੀ ਨਿੰਦਾ ਨਹੀਂ ਕੀਤੀ। ਇਹ ਜੋ ਓਕ ਕ੍ਰੀਕ ਗੁਰੂ ਘਰ ਵਿੱਚ ਇਹ ਘਟਨਾ ਵਾਪਰੀ ਆ, ਇਹ ਘਟਨਾ ਸ਼ਾਇਦ ਦਾਸ ਨਾ ਗਲਤ ਹੋਵੇ ਤਾਂ ਸਿੱਖਾਂ ਦੇ ਜੋ ਆਪਣੇ ਇਤਿਹਾਸ ਦੇ ਵਿੱਚ ਬਾਹਰ ਗੁਰੂ ਘਰਾਂ 'ਤੇ ਇਹੋ ਜਿਹਾ ਪਹਿਲਾ ਹਮਲਾ ਆ ਜੋ ਜਿਸ ਨੂੰ ਅਸੀਂ ਬਹੁਤ ਵੱਡਾ ਹਮਲਾ ਕਹਿ ਸਕਦੇ ਹਾਂ, ਕਰਕੇ ਜਿੱਥੇ ਸੱਤਾਂ ਜ਼ਿੰਦਗੀਆਂ ਦੀ ਆਪਣੇ ਜਿਹੜੀ ਆ ਉਹਨਾਂ ਦਾ ਉਹ ਗਵਾਈਆਂ ਗਈਆਂ ਆ, ਅਤੇ ਇਹ ਬਹੁਤ ਹੀ ਵਧੀਆ ਬਹੁਤ ਹੀ ਵੱਡੀ ਜਿਹੜੀ ਇਹ ਨਿੰਦਣਯੋਗ ਘਟਨਾ ਆ। ਅਤੇ ਦਾਸ ਤਾਂ ਆਪਣੇ ਸਾਰੇ ਸਿੱਖਾਂ ਨੂੰ ਇਹੀ ਇੱਕ ਬੇਨਤੀ ਕਰੇਗਾ ਕਿ ਬਹੁਤ ਸੰਜਮ 'ਚ ਰਹਿਣਾ ਅਤੇ ਇਹ ਜਿਹੜੀ ਘਟਨਾ ਹੋਈ ਆ ਇਹਦੀ ਜਾਂਚ ਜੋ ਅਮਰੀਕਾ ਦੀ ਪੁਲਿਸ ਕਰ ਰਹੀ ਆ ਕਿ ਇਹਦੇ ਪਿੱਛੇ ਮੋਟਿਵ ਕੀ ਸੀ ਜਾਂ ਇਹਦੇ ਪਿੱਛੇ ਕਾਰਨ ਕੀ ਸੀ। ਹਾਲੇ ਬਹੁਤ ਖਿਆਲ ਐਸੇ ਆਉਂਦੇ ਆ ਕਿ ਮਿਸ ਆਇਡੈਂਟੀ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਕਿ ਜਿਹੜਾ 9/11 ਤੋਂ ਬਾਅਦ ਅਮਰੀਕਾ ਦੇ ਵਿੱਚ ਇੱਕ ਨਸਲੀ ਹਮਲਿਆਂ ਦੀ ਜ਼ਿਆਦਾ ਤੇਜ਼ੀ ਹੋਈ ਅਤੇ ਜਿਹਦੇ ਵਿੱਚ ਜ਼ਿਆਦਾ ਸ਼ਿਕਾਰ ਸਿੱਖਾਂ ਨੂੰ ਹੀ ਜਿੱਦਾਂ ਜ਼ਿਆਦਾ ਬਣਾਇਆ ਗਿਆ, ਕਿਉਂਕਿ ਉਹ ਜਿਹੜੀ ਕੌਮ ਇਹਦੇ ਨਾਲ ਇਨਵੋਲਵ ਸੀਗੀ ਨਾ ਉਹ ਕੌਮ ਆਪਣੇ ਇੱਕ ਸੁਚੇਤ ਹੋ ਗਈ, ਉਹਨਾਂ ਨੂੰ ਪਤਾ ਸੀ ਕਿ ਹੁਣ ਇਹ ਗੁਰਿਆਂ ਨੇ ਸਾਨੂੰ ਲਾਇਕ ਨਹੀਂ ਕਰਨਾ। ਲੇਕਿਨ ਸਿੱਖਾਂ ਦੇ ਮਨ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਸੀ, ਜਿਸ ਨੇ ਕੋਈ ਮਾੜਾ ਕੰਮ ਕੀਤਾ ਹੀ ਨਾ ਹੋਵੇ, ਕਿਸੇ ਲਈ ਮਾੜਾ ਸੋਚਿਆ ਹੀ ਨਾ ਹੋਵੇ, ਉਹ ਕਿੱਦਾਂ ਆਪਣੇ ਮਨ ਵਿੱਚ ਡਰ ਰੱਖ ਸਕਦਾ ਕਿ ਮੇਰੇ 'ਤੇ ਵੀ ਕੋਈ ਹਮਲਾ ਕਰ ਸਕਦਾ। ਅਤੇ ਇਹ ਗੱਲ ਕਰਕੇ ਤੇ ਸਾਡੇ ਸਿੱਖ ਜਿਹੜੇ ਆ ਉਹ ਤੇ ਬਹੁਤ ਹੀ ਸਰਬੱਤ ਦਾ, ਜਿੱਦਾਂ ਤੁਸੀਂ ਗੁਰਬਾਣੀ ਦਾ ਜੋ ਖਿਆਨ ਕੀਤਾ ਕਿ ਸਿੱਖ ਤੇ ਸਦਾ ਹੀ ਸਰਬੱਤ ਦਾ ਭਲਾ, ਦੋ ਵੇਲੇ ਅਰਦਾਸ ਵਿੱਚ ਵੀ ਸਦਾ, ਹਾਂਜੀ, ਪਰ ਸਾਡਾ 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 ਥੋੜਾ ਜਿਹਾ ਇਹ ਸਾਡਾ ਕਹਿ ਲਓ ਵੀ ਅਸੀਂ ਸਾਡਾ ਫੇਲੀਅਰ ਵੀ ਲੈ ਲਓ ਵੀ ਅਸੀਂ ਆਪਣੇ ਆਪ ਨੂੰ ਇੱਕ ਦੱਸ ਨਹੀਂ ਸਕੇ ਕਿ ਅਸੀਂ ਕੌਣ ਆ। ਅਸੀਂ ਇੱਧਰ ਨੂੰ ਬਹੁਤਾ ਆਪਣੇ ਆਪ ਨੂੰ ਜਿੱਦਾਂ ਨਾ ਇਹਦੇ 'ਤੇ ਅਸੀਂ ਬਹੁਤ ਜ਼ੋਰ ਨਹੀਂ ਦਿੱਤਾ, ਨਾ ਸਾਡੇ ਗੁਰੂ ਘਰਾਂ ਨੇ ਅਤੇ ਨਾ ਸਾਡੇ ਹੋਰ ਇਸ ਵੇਲੇ ਸਾਡੇ ਮੀਡੀਏ ਜਿਹੜੇ ਆ ਜਿੱਦਾਂ ਸਿੱਖ ਚੈਨਲ ਸਾਡਾ ਇੱਕ ਬਹੁਤ ਹੀ ਵੱਡਾ ਪਹਿਲਾ ਸਿੱਖਾਂ ਦਾ ਚੈਨਲ ਜੋ ਸਾਨੂੰ ਆਸ ਸੀਗੀ ਕਿ ਅਸੀਂ ਸਾਡਾ ਕੋਈ ਚੈਨਲ ਹੋਵੇ, ਪਰ ਇਹ ਸਿੱਖ ਚੈਨਲ ਜੋ ਬਾਲ ਸਾਹਿਬ ਨੇ ਇੱਕ ਬਹੁਤ ਵੱਡੀ ਕੌਮ ਨੂੰ ਇੱਕ ਇਹ ਸੇਵਾ ਬਖਸ਼ੀ ਆ, ਸੇਵਾ ਦਿੱਤੀ ਹੈ। ਅਤੇ ਅੱਜ ਸਾਰੀ ਦੁਨੀਆ ਸਿੱਖ ਚੈਨਲ ਕਿਤੇ ਇੰਟਰਨੈੱਟ 'ਤੇ ਦਾ ਕਿਤੇ ਟੀ ਵੀ ਦੇ ਮਾਧਿਅਮ ਨਾਲ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ, ਖਾਸ ਕਰਕੇ ਇੰਡੀਆ ਦੇ ਵਿੱਚ ਵੀ ਅਤੇ ਸਿੱਖ ਚੈਨਲ ਨਾਲ ਦੁਨੀਆ ਜੁੜੀ ਆ, ਉਸ ਸਾਰੀਆਂ ਤਾਜ਼ੀਆਂ ਖਬਰਾਂ ਜੋ ਹੈ ਉਹ ਇਹਨਾਂ ਤੋਂ ਜੋ ਆ ਰਹੀਆਂ। ਅਤੇ ਦਾਸ ਤਾਂ ਇਹੀ ਕਹੂਗਾ ਕਿ ਸਿੱਖਾਂ ਨੂੰ ਬੜਾ
ਆਪਾਂ ਨੂੰ ਜਿਗਰੇ ਨਾਲ ਗੁਰੂ ਮਹਾਰਾਜ ਅੱਗੇ ਅਰਦਾਸ ਕਰੋ ਅਤੇ ਜੋ ਵਿਛੜੀਆਂ ਰੂਹਾਂ ਆ ਉਹਨਾਂ ਦੇ ਲਈ ਆਪਾਂ ਅਰਦਾਸ ਕਰੀਏ ਕਿ ਉਹਨਾਂ ਦੇ ਮਹਾਰਾਜ ਉਹਨਾਂ ਨੂੰ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਆਉਣ ਵਾਲੇ ਟਾਈਮ ਜੋ ਆ ਮਹਾਰਾਜ ਸਾਡੇ ਸਾਰੇ ਹੀ ਜਗਤ 'ਤੇ ਇਕੱਲਾ ਸਿੱਖਾਂ 'ਤੇ ਨਹੀਂ ਸਾਰੇ ਹੀ ਜਗਤ 'ਤੇ ਜੋ ਹੈ ਇੱਕ ਠੰਡੀ ਹਵਾ ਚੱਲੇ ਤਾਂ ਜੋ ਸਿੱਖੀ ਦੀ ਮਹਿਕ ਸਾਰੇ ਪਾਸੇ ਗੁੰਜੇ। ਤੁਹਾਡਾ ਧੰਨਵਾਦ, ਕਿਉਂਕਿ ਆਪਾਂ ਜਿੱਥੇ ਉਹ ਗੁਰੂ ਘਰ ਦੇ, ਕਿਉਂਕਿ ਆਪਾਂ ਜਦੋਂ ਦਸਵੀਂ ਸਿੱਖ ਚੈਨਲ ਵੀ ਦੇਖ ਰਿਹਾ ਸੀ ਕਿ ਜਦੋਂ ਦੁਪਹਿਰ ਨੂੰ ਇੱਕ ਭੈਣ ਬੀਬੀ ਮਨਪ੍ਰੀਤ ਕੌਰ ਜੀ ਨਿਊਯਾਰਕ ਤੋਂ ਅਮਰੀਕਾ ਤੋਂ ਫੋਨ ਕਰ, ਉਹਨਾਂ ਨੇ ਬੜੀ ਅਪਡੇਟ ਦਿੱਤੀ ਸੀ ਜੇ ਆਵਾਜ਼ ਸੁਣਦੇ ਹੁਣ ਫਿਰ ਵੀ ਕਿਤੇ ਕਾਲ ਕਰਨ। ਉਹਨਾਂ ਨੇ ਖਾਸ ਦੱਸਿਆ ਸੀ ਕਿ ਸਾਡੇ ਗੁਰੂ ਘਰ ਤੋਂ ਵੀਕ ਖਤਮ ਕਰਕੇ ਜਾਂ ਜਿੱਦਾਂ ਪ੍ਰੋਗਰਾਮ ਐਤਵਾਰ ਹੀ ਇੱਥੋਂ ਗਿਆਨੀ ਪੰਜਾਬ ਸਿੰਘ ਜੀ ਕਥਾ ਵਾਚਕ ਜਿਹੜੇ ਕਿ ਉਹ ਜਿਹੜੇ ਉੱਥੇ ਆਪਣੇ ਗਏ ਹਨ, ਪਰ ਉਹਨਾਂ ਦਾ ਫੋਨ ਨਹੀਂ ਆਨ ਹੋ ਰਿਹਾ ਅਤੇ ਨਾਲ ਉਹ ਉਹਨਾਂ ਬਾਰੇ ਪਤਾ ਨਹੀਂ ਲੱਗ ਰਿਹਾ। ਉਹ ਜਿੱਥੇ ਕਿ ਸੀਰੀਅਸ ਹਨ, ਹਸਪਤਾਲ ਦੇ ਵੀ ਜੇਰੇ ਇਲਾਜ ਹਨ, ਬਾਬਾ ਪੰਜਾਬ ਸਿੰਘ ਜਿਹੜੇ ਕਥਾਵਾਚਕ ਨਿਊਯਾਰਕ ਤੋਂ ਉਸ ਔਕਟ ਵੀਕ ਟੂਰ ਵਿੱਚ ਗਏ ਸਨ, ਜਿਹੜੀਆਂ ਨਾਲ ਸਿੱਖ ਸੰਗਤਾਂ ਉਹ ਫੋਟੋਜ 'ਤੇ ਵੀ ਦਰਸ਼ਨ ਕਰ ਰਹੀਆਂ ਨੇ, ਉਹਨਾਂ ਦੀ ਵੀ ਚੜ੍ਹਦੀ ਕਲਾ ਦੀ ਸੀ। ਅਰਦਾਸ ਕਰੀਏ ਗਿਆਨੀ ਜੀ, ਕੱਲ੍ਹ ਦੀ ਜੋ ਨਿਊਜ਼ ਸੀਗੀ ਉਹਦੇ ਵਿੱਚ ਤਿੰਨ ਜੋ ਹੋਸਪਿਟਲ ਨੇ ਪਹਿਲੀ ਸਟੇਟਮੈਂਟ ਦਿੱਤੀ ਆ, ਆਪਣੇ ਨਿਊਜ਼ ਸਟੇਟਮੈਂਟ ਦਿੱਤੀ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਡੇ ਕੋਲ ਬਹੁਤ ਸੀਰੀਅਸ ਤਿੰਨ ਜਣੇ ਜ਼ਖਮੀ ਜਿਹੜੇ ਆਏ ਆ ਜਿਨ੍ਹਾਂ ਦੀ ਅਸੀਂ ਟ੍ਰੀਟਮੈਂਟ ਕਰ ਰਹੇ ਹਾਂ ਇਸ ਵੇਲੇ, ਤਾਂ ਜਿਨ੍ਹਾਂ ਵਿੱਚੋਂ ਇੱਕ ਪੁਲਿਸ ਆਫਿਸਰ ਆ ਅਤੇ ਦੋ ਜੋ ਹੈ ਸੰਗਤ ਦੇ ਸੇਵਾ ਸਿੱਖਾਂ ਨੂੰ ਬੇਨਤੀ ਹੈ ਕਿ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਜਾਏ। ਸਾਡੇ ਨਾਲ ਕਾਲਰ ਜੁੜ ਬੈਠੇ ਨੇ, ਕਾਲਾਂ ਦੀ ਲੰਬੀ ਕਤਾਰ ਆਪਾਂ ਦੇਖੀਏ, ਹਾਂਜੀ ਬਾਅਦ ਮੈਂ ਸੀਤਾ ਸਿੰਘ ਜੀ ਆਪੇ ਵਿਚਾਰ ਚਰਚਾ ਵਿੱਚ ਸ਼ਾਮਿਲ ਹੋਵੋਗੇ, ਦੇਖੀਏ ਕੌਣ ਕਾਲਰ ਜੁੜੇ ਨੇ। ਹੈਲੋ, ਹੈਲੋ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਫਤਿਹ ਜੀ। ਵੀਰ ਜੀ ਕਿੱਥੋਂ ਬੋਲ ਰਹੇ, ਕੌਣ ਸਾਹਿਬ? ਹਾਂਜੀ, ਗਗਨਦੀਪ ਬੋਲ ਰਹੇ ਜੀ, ਲੰਡਨ ਤੋਂ। ਗਗਨਦੀਪ ਸਿੰਘ ਜੀ, ਹਾਂਜੀ ਹਾਂਜੀ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਜੋ ਅੱਜ ਤੁਸੀਂ ਵਿਚਾਰ ਚਰਚਾ ਵਿੱਚ ਸ਼ਾਮਿਲ ਹੋਏ ਹੋ? ਹਾਂਜੀ, ਜੋ ਮੈਂ ਕਹਿਣਾ ਸੀ ਭਾਈ ਸਾਹਿਬ ਜੀ ਨੇ ਕਵਰ ਕਰ ਦਿੱਤਾ, ਬਈ ਜਿਹੜੀ ਅਸੀਂ ਵਰਲਡ ਨੂੰ ਦੱਸ ਨਹੀਂ ਸਕੇ ਅਸੀਂ ਕੌਣ ਹੈਗੇ ਆ ਜੀ, ਇਹ ਸਾਡਾ ਫੇਲਿਅਰ ਹੈਗਾ ਵਾ ਜੀ, ਤੇ ਜੇ ਇਹੋ ਜਿਹੀ ਮੰਦਭਾਗੀ ਘਟਨਾ ਤੋਂ ਸਾਨੂੰ ਸਬਕ ਲੈਣ ਦੀ ਲੋੜ ਹੈਗੀ ਹੈ ਔਰ ਜਿੱਦਾਂ ਸੈਲਫ ਐਨਾਲਾਇਸਿਸ ਕਰਨ ਦੀ ਲੋੜ ਹੈਗੀ ਹੈ ਜੀ, ਤੇ ਬਿਕੋਜ਼ ਦੇਖੋ ਅਸੀਂ ਆਪਸ ਵਿੱਚ ਵੰਡੇ ਹੋਏ ਹੈਗੇ ਆ, ਅਸੀਂ ਸਿਰਫ ਬਾਬਿਆਂ ਦੇ ਡੇਰੇਦਾਰਾਂ ਦੇ ਮਗਰ ਲੱਗ ਕੇ ਜਿਹੜਾ ਗੈਰ ਸਿੱਖਾਂ ਨੂੰ ਸਿੱਖਾਂ ਬਾਰੇ ਦੱਸ ਨਹੀਂ ਸਕੇ। ਹਾਂਜੀ ਹਾਂਜੀ ਬਿਲਕੁਲ, ਹਾਂਜੀ, ਤੇ ਜਿਹੜੇ ਲੀਡਰ ਹੈਗੇ ਨੇ ਹੁਣ ਸਾਡੇ ਜਿਹੜੇ ਕੌਮ ਦੇ ਜਿਹੜੇ ਹੈਗੇ ਨੇ ਲੀਡਰ ਸਾਹਿਬ ਨਾਲ ਆਰਗਨਾਈਜੇਸ਼ਨ ਹੈਗੀਆਂ ਨੇ, ਉਹਨਾਂ ਨੂੰ ਦੇਖਣਾ ਪਏਗਾ ਵੀ ਅਸੀਂ ਗੈਰ ਸਿੱਖਾਂ ਨੂੰ ਆਪਣੇ ਸਿੱਖਾਂ ਬਾਰੇ ਕਿੱਦਾਂ ਦੱਸੀਏ ਜੀ, ਸਾਨੂੰ ਮੁੱਖ ਤੌਰ ਤੇ ਨਿਸ਼ਾਨਾ ਇਹ ਰੱਖਣਾ ਚਾਹੀਦਾ, ਇਹ ਕਿ ਨਹੀਂ ਸਿੱਖ ਅਮਰੀਕਾ ਚ ਵਸਦਾ, ਇੰਗਲੈਂਡ ਚ ਵਸਦਾ, ਕਿਸੇ ਵਸਦਾ, ਕਿਹੜੀ ਜਾਤ, ਕਿਹੜੀ ਬਰਾਬਰ, ਸਭ ਨੂੰ ਭੁੱਲ ਕੇ, ਕਿਉਂਕਿ ਗੁਰੂ ਪਾਤਸ਼ਾਹ ਨੇ ਸਾਨੂੰ ਅੰਮ੍ਰਿਤ ਛਕਾ ਕੇ ਇੱਕੋ ਬਾਟੇ ਵਿੱਚ ਇਹ ਸੰਦੇਸ਼ ਦਿੱਤਾ, ਮਾਨਸ ਕੀ ਜਾਤ ਸਭੇ ਏਕ ਪਹਿਚਾਨੋ। ਇੱਕ ਵਾਰ ਇੱਕ ਗੱਲ ਹੋ ਰਹੀ ਜੀ, ਅੱਜ ਭਰਾ ਮਾਰੂ ਜੰਗ ਨੂੰ ਛੱਡ ਕੇ ਅੱਜ ਸਿੱਖਾਂ ਵਿੱਚ ਜਿਵੇਂ ਉਹ 12 ਮਿਸਲਾਂ ਸਨ, ਜਦੋਂ ਕੋਈ ਬਾਹਰੀ ਹਮਲਾ ਹੁੰਦਾ ਸੀ, ਜਾਂ ਸਾਡੇ ਅੱਜ ਤੇ ਗੁਰਧਾਮ ਤੇ ਹਮਲਾ ਹੋਇਆ, ਬਹੁਤ ਵੱਡੀ ਘਟਨਾ ਇਹ, ਨਿੰਦਣ ਜੋ ਘਟਨਾ ਹੈ, ਇਸ ਲਈ ਅੱਜ ਸਾਡੀ ਸਾਰੀ ਕੌਮ ਵਿੱਚ ਜੇ ਰਾਜੋਵਾਣੀ ਦੀ ਫਾਂਸੀ ਦਾ ਮਸਲਾ ਸੀ ਉੱਥੇ ਏਕਾ ਹੋਇਆ, ਏਡਾ ਅੱਜ ਵੀ ਬਹੁਤ ਵੱਡੇ ਏਕੇ ਦੀ ਲੋੜ ਹੈ ਹਰ ਇੱਕ ਸਿੱਖ ਵਕੜੀ ਵਿੱਚ ਲਏ। ਹੈਲੋ, ਹਾਂਜੀ ਹਾਂਜੀ, ਇੱਕ ਗੱਲ ਹੋਰ ਸੀ, ਅਸੀਂ ਕਹਿੰਦੇ ਅਸੀਂ ਕਨਵਰਟ ਨਹੀਂ ਕਿਸੇ ਨੂੰ ਕਰਦੇ, ਪਰ ਅਸੀਂ ਕਨਵਰਟ ਨਹੀਂ ਕਿਸੇ ਨੂੰ ਕਰਨਾ, ਅਸੀਂ ਸਿਰਫ ਇਨਫੋਰਮੇਸ਼ਨ ਦੇਣੀ ਆਪਣੇ ਧਰਮ ਬਾਰੇ, ਨਾਨਕ ਨੇ ਵੀ ਆਪਣਾ ਮੈਸੇਜ ਸਾਰੇ ਪਾਸੇ ਜਾ ਕੇ ਦੱਸਿਆ ਸੀਗਾ। ਬਿਲਕੁਲ ਜੀ, ਬਹੁਤ ਧੰਨਵਾਦ ਤੁਹਾਡਾ ਵੀਰ ਜੀ, ਮਿਹਰਬਾਨੀ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਜੁੜ ਬੈਠੇ ਸਨ, ਕਾਲਰ ਸਾਡੇ ਨਾਲ ਜੁੜੇ, ਆਪਾਂ ਕਾਲ ਇੱਕ ਲੈ ਲਈ, ਉਸ ਤੋਂ ਬਾਅਦ ਆਪਾਂ ਅਗਲੇ ਜੋ ਫੁੱਟੇਜ ਵੱਲ ਵੀ ਚੱਲਣਾ ਹੈ, ਦੇਖੀ ਕੌਣ ਹਨ। ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਤਨ ਸਿੰਘ ਬੋਲਦਾ ਜੀ, ਬਰਮਿੰਗਮ ਤੋਂ। ਹਾਂਜੀ, ਸਵਰਨ ਸਿੰਘ ਜੀ, ਬਰਮਿੰਗਮ ਤੋਂ ਬੋਲ ਰਿਹਾ ਜੀ। ਜੀ ਵੀਰ ਜੀ, ਹਾਂਜੀ, ਬੇਨਤੀ ਹੈ ਵੀ ਜੋ ਘਟਨਾ ਹੋਈ ਹੈ ਬਹੁਤ ਦੁਖਦਾਈ ਹੈ, ਨਿੰਦਿਆ ਕਰਦੇ ਹਾਂ ਅਸੀਂ, ਔਰ ਨਾਲ ਬੇਨਤੀ ਰਿਕੁਐਸਟ ਹੈ ਖਾਲਸੇ ਦਾ ਸਖ਼ਤ ਨੋਟਿਸ ਲਵੇ, ਔਰ ਖਾਲਸੇ ਨੂੰ ਅਪੀਲ ਹੈ ਕਿ ਦੇਹਧਾਰੀਆਂ ਨੂੰ ਪੰਥ ਦੇ ਵਿੱਚੋਂ ਖਾਰਜ ਕੀਤਾ ਜਾਵੇ, ਔਰ ਗੁਰਡੂੰਗੀ ਸਾਚ ਦੇ ਤਹਿਤ ਇਹ ਕੰਮ ਕੀਤਾ ਗਿਆ ਹੈ, ਔਰ ਅਕਾਲ ਤਖ਼ਤ ਸਾਹਿਬ ਤੋਂ ਹੁਕਮਨਾਮਾ ਜਾਰੀ ਕਰਵਾਇਆ ਜਾਵੇ, ਔਰ ਥਾਂ ਥਾਂ ਸੰਗਤਾਂ ਨੂੰ ਲੈਟਰ ਭੇਜੇ ਜਾਣ ਕਿ ਇਹਨਾਂ ਨਾਲ ਕਿਸੇ ਤਰ੍ਹਾਂ ਦੀ ਸਾਂਝ ਦੇਹਧਾਰੀਆਂ ਦੇ ਚੇਲਿਆਂ ਨਾਲ ਨਾ ਰੱਖੀ ਜਾਵੇ, ਔਰ ਇਹਨਾਂ ਦਾ ਕੋਈ ਪ੍ਰੋਗਰਾਮ ਨਾ ਗੁਰਦੁਆਰੇ ਔਰ ਨਾ ਘਰਾਂ ਵਿੱਚ ਕਰਵਾਇਆ ਜਾਵੇ, ਔਰ ਲੋੜ ਅਨੁਸਾਰ ਫਿਰ ਆ ਜਾਂਦੇ ਹਨ।
ਪਰ ਅੰਦਰੋਂ ਇਹ ਸਿੱਖੀ ਦੇ ਵਿਰੁੱਧ ਹਨ। ਗੁਰਦੁਆਰੇ ਤੇ ਹਮਲਾ, ਗੁਰਬਾਣੀ ਦੇ ਸਿਧਾਂਤਾਂ ਫਿਲੋਸਫੀ ਤੇ ਹਮਲਾ, ਜੋ ਸਭ ਸਰੂਪ ਸਾਹਮਣੇ ਸਿੱਟਾ ਆ ਗਿਆ ਹੈ, ਜੋ ਆਪਾਂ ਥੋੜੇ ਸਮੇਂ ਤੋਂ ਇਹ ਘਟਨਾਵਾਂ ਹੋ ਰਹੀਆਂ ਹਨ, ਉਹਨਾਂ ਨੇ ਇਹ ਸਾਰੀਆਂ ਗੱਲਾਂ ਇਸ ਕਰਕੇ ਚੇਂਜ ਕੀਤੀਆਂ ਹਨ ਔਰ 1978 ਵਾਲਾ ਕਾਂਡ ਸਾਹਮਣੇ ਆ ਗਿਆ ਹੈ। ਆਪ ਜੀ ਸਰੋਤ ਸੰਗਤਾਂ ਸਿੱਖ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜੋ ਦੇਸ਼ਾਂ ਵਿਦੇਸ਼ਾਂ ਵਿੱਚ ਇਹ ਮੈਸੇਜ ਸਿੱਖੀ ਪੰਥ ਦਾ ਦਰਦ ਪਹੁੰਚਾ ਰਹੇ ਹਨ। ਇਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜਿਨ੍ਹਾਂ ਨੇ ਕਿਸ ਚੇਤਨਾ ਦਿੱਤੀ ਸਿੱਖ ਕੌਮ ਵਿੱਚ, ਧੰਨਵਾਦ ਹੈ ਵੀਰ ਜੀ ਤੁਹਾਡਾ। ਤੇ ਅਸੀਂ ਹੁਣ ਆਪਾਂ ਫੁਟੇਜ ਨਾਲ ਸਿੱਖ ਸੰਗਤਾਂ ਨੂੰ ਜੋੜਦੇ ਹਾਂ ਕਿ ਜੋ ਕਿ ਇੱਕ ਐਸੇ ਸੂਰਮੇ ਦੀ ਫੁਟੇਜ ਹੈ ਜਿਹੜਾ ਕਿ ਗੁਰੂ ਘਰ ਦੀ ਜਿਸ ਨੇ ਜ਼ਿੰਮੇਵਾਰੀ ਨੂੰ ਬਹੁਤ ਆਪਣੇ ਖਿੜੇ ਮੱਥੇ ਨਿਭਾਇਆ ਹੈ, ਜੋ ਗੁਰੂ ਘਰ ਦੇ ਮੁੱਖ ਸੇਵਾਦਾਰ ਪ੍ਰਧਾਨ ਜਿਨ੍ਹਾਂ ਦੀ ਆਪ ਫੋਟੋ ਦੇਖ ਰਹੇ ਹੋ ਸਕਰੀਨ ਤੇ, ਸਰਦਾਰ ਸਤਵੰਤ ਸਿੰਘ ਜੀ ਕਾਲੇਕੀ, ਤੇ ਇਹ ਗੁਰੂ ਘਰ ਦੇ ਜਿੱਥੇ ਮੁੱਖ ਸੇਵਾਦਾਰ ਸਨ, ਜਦੋਂ ਉਹ ਅਟੈਕ ਕਰਨ ਵਾਲਾ, ਹਮਲਾ ਕਰਨ ਵਾਲਾ ਇਹ ਗੁਰੂ ਘਰ ਤੇ ਆਇਆ ਸਿੱਖ ਸੰਗਤਾਂ ਦੇ ਗੋਲੀ ਚਲਾਉਣ, ਸਭ ਤੋਂ ਪਹਿਲਾਂ ਇਹਨੇ ਇਸ ਦੋ ਹੱਥ ਕੀਤੇ, ਕਿਉਂਕਿ ਸਿੱਖ ਤੇ ਗੁਰਦੁਆਰੇ ਨਿਹੱਥਾ ਜਾਂਦਾ, ਉਹਨੂੰ ਹਥਿਆਰ ਥੋੜਾ ਆਪਣੇ ਕੋਲ ਹੁੰਦੇ, ਪਰ ਦੋ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਦੋ ਹੱਥ ਕੀਤੇ, ਗੁੱਥਮ ਗੁੱਥਾ ਹੋਏ, ਫਿਰ ਆਖਰ ਗੋਲੀ ਨਾਲ ਇਹ ਮੌਕੇ ਤੇ ਸ਼ਹੀਦ ਹੋ ਗਿਆ, ਜੋ ਗੁਰੂ ਘਰ ਦੇ ਮੁੱਖ ਸੇਵਾਦਾਰ ਪ੍ਰਧਾਨ ਹਨ ਸਰਦਾਰ ਸਤਵੰਤ ਸਿੰਘ ਜੀ ਕਾਲੇਕੇ, ਜਿਹੜੇ ਕਿ ਸਾਡੇ ਤੋਂ ਸਦਾ ਲਈ ਵਿਛੜ ਚੁੱਕੇ। ਤੇ ਗੁਰੂ ਚਰਨਾਂ ਵਿੱਚ ਅਸੀਂ ਇਹਨਾਂ ਦੀ ਅਰਦਾਸ ਕਰਦੇ ਹਾਂ। ਸਿੱਖ ਸੰਗਤਾਂ ਨੂੰ ਵੀ ਅਪੀਲ ਹੈ ਕਿ ਇਸ ਗੁਰੂ ਘਰ ਦੇ ਮੁੱਖ ਸੇਵਾਦਾਰ ਦੀ ਜਿੱਥੇ ਜੋ ਆਤਮਾ ਦੀ ਸ਼ਾਂਤੀ ਲਈ ਅਰਦਾਸ ਕੀਤੀ, ਜੇ ਗੁਰੂ ਆਪਣੇ ਚਰਨਾਂ ਕਮਲਾਂ ਵਿੱਚ ਇਹਨਾਂ ਨੂੰ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਤੇ ਉਦੋਂ ਬਖਸ਼ ਕਰਨ। ਐਸੇ ਸੂਰਮੇ ਸੂਰਬੀਰ ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ, ਆਖਰ ਜਾਨ ਤੋਂ ਹੱਥ ਤੇ ਸ਼ਹੀਦ ਹੋ ਗਏ, ਪਰ ਆਪਣੀ ਜ਼ਿੰਮੇਵਾਰੀ ਨੂੰ ਪੂਰਾ, ਸਿੱਖ ਦਾ ਸਿੱਖ ਧਰਮ ਦਾ ਜੋ ਇਤਿਹਾਸ ਹੈ ਉਸਨੂੰ ਕਲੰਕ ਨਹੀਂ ਹੋਣ ਦਿੱਤਾ, ਜਿਹੜੀ ਜ਼ਿੰਮੇਵਾਰੀ ਸੀ ਜੀ ਉਹ ਆਪਾਂ ਬਿਲਕੁਲ ਉਹਨਾਂ ਜ਼ਿੰਮੇਵਾਰੀ ਨਿਭਾਈ ਹੈ। ਜਿਨ੍ਹਾਂ ਦੀ ਕੋ ਜੋ ਸਿੱਖ ਚੈਨਲ ਨੇ ਉਹਨਾਂ ਨੇ ਇੰਟਰਵਿਊ ਕੀਤੀ ਸੀ ਪਹਿਲਾਂ ਕੁਝ ਸਮਾਂ, ਕਿਉਂਕਿ ਉਹ ਬੋਲ ਰਹਿ ਜਾਂਦੇ ਹਨ, ਇਨਸਾਨ ਚਲੇ ਜਾਂਦਾ, ਜਿਵੇਂ ਗੁਰਬਾਣੀ ਦਾ ਫਰਮਾਨ ਹੈ, ਬਾਬਾ ਬੋਲਤੇ ਤੇ ਕਹਾਂ ਗਏ। ਉਹਨਾਂ ਦੇ ਆਪਾਂ ਕੁਝ ਇੱਕ ਵਿਚਾਰ ਸਿੱਖ ਸੰਗਤਾਂ ਨਾਲ ਸਾਂਝੀ ਕਰਦੇ ਹਾਂ, ਕਿਉਂਕਿ ਸਮਾਂ ਬੜਾ ਸੀਮਿਤ ਹੈ, ਪਰ ਅੱਜ ਮਨ ਨਹੀਂ ਕਰਦਾ ਕਿ ਐਸੇ ਜੋ ਸਾਡੇ ਹਿਰਦਿਆਂ ਨੂੰ ਠੇਸ ਵੱਜੀ ਇਸ ਘਟਨਾ ਨਾਲ, ਕਿ ਅੱਜ ਸਿੱਖ ਸੰਗਤਾਂ ਤੋਂ ਅਸੀਂ ਦੂਰ ਜਾਈਏ, ਸਿੱਖ ਚੈਨਲ ਤੇ ਸਦਾ ਹੀ ਪ੍ਰੋਗਰਾਮ ਕਰਦੇ ਰਹੀਏ, ਪਰ ਗੁਰੂ ਚਰਨਾਂ ਵਿੱਚ ਇਹ ਅਰਦਾਸ ਹੈ ਸਿੱਖ ਚੈਨਲ ਲਈ ਵੀ, ਸਮੁੱਚੀਆਂ ਸਿੱਖ ਸੰਗਤਾਂ ਲਈ ਵੀ, ਉਸ ਵਿਛੜੀ ਰੂਹ ਲਈ ਵੀ, ਬਾਲਕ ਉਹਨਾਂ ਨੂੰ ਆਪਣੇ ਚਰਨਾਂ ਕਮਲਾਂ 'ਚ ਨਿਵਾਸ ਬਖਸ਼ਣ, ਤੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਬਖਸ਼ਣ। ਆਓ ਉਹਨਾਂ ਦੀ ਆਪਾਂ ਰਿਸ਼ਤੇਦਾਰਾਂ ਨਾਲ ਜੋ ਹੋਈ ਇੰਟਰਵਿਊ ਜੋ ਆਪਾਂ ਸਰਵਣ ਕਰਦੇ ਹਾਂ, ਸਮੁੱਚੀਆਂ ਸਿੱਖ ਸੰਗਤਾਂ ਕੁਝ ਮਿੰਟ ਲਈ ਇਸੇ ਤਰ੍ਹਾਂ ਜੁੜ ਬੈਠੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।